जी सत श्री अकाल जी, गुड मॉर्निंग, स्वागत करते हैं जी ਤੁਹਾਡਾ ਸੰਧੂ ਬਲੌਗ 'ਚ। उम्मीद करते हैं सारे ठीक ठाक होंगे, तो आप भी ठीक ठाक हाँ। टाइम हो गया मित्रों 5:59, तरीक हो गई अज 4, तो आप मॉर्निंग नाग दे सरसैले के होटल से पहुँचने वाले हाँ। तो आप लग गया जी घाट जाम, इस करके हो गया आप लेट, 2-2.5 घंटे उत्थे हो गए खराब। नहीं तो हम आप रघुनाम के आस पास होना है, चलो कोई गल नहीं, चलते रहते हैं ऐसे वैसे काम। तो बाकी साथी सुता है मेरा जी, उठूगा मेरी ड्यूटी शुरू हो जाऊगी, तो आप जाग रहे हैं, चला रहे हैं गाड़ी, कंटिन्यू कर रहे हैं सफर अपना। तो अगे जाके टूल टैक्स से रोक के पीवेंगे चाह, नाले खड़कावे टैर टूर, फिर उतो अगे चलेंगे है ना। उतो अगे देख रहे हैं उठालते हैं चलाऊगा गाड़ी, तो आप सोना 2 घंटे, बाकी जो भी समाचार होगा उठे जाके दस रहे हैं तुम्हें है ना। तो मीह पई जाता राती रात का माड़ा माड़ा, कदे आन लग जाता कदे हट जाता, कदे आ जाता कदे हट जाता। मौसम पूरा एन ठंडा आ, 20% गर्मी नहीं गई, 20%। बाकी अपने ना जाके हम लाइटा लवानियाँ गड्डी नू 2, बाकी तो कम ठीक ठाक है। बहुत तंगी है लाइटा की, चानन ही नहीं है इन्हें लाइटा, दिक्कत ही बहुत, मतलब कि चानन पूरा आ जो मीह पै जाता आ, मिट्टी जम जाती है रोड तो उड उड के, वो फिर दिसनों हट जाता आ, बिल्कुल ही नहीं दिखता मूहरे, एन नेरकुप पै जाता आ। तो तुहानू पता है कोई मीह नाल पानी पूनी खड़िया हुंदा रोड ते, ना खड्डे का पता लगता ना टोए का, इस करके लाइटा जरूरी आ। तो जाके पहला लाइटें लवाउणियां पहला नंबर, बाकी कम बाद च है ना। बरसात का टाइम है इस करके, बरसात तुहानू तुहानू पता एक बराबर ही है। बाकी मिलते हैं आपां तुहानू जाके टूल टैक्स ते, नाले पीने चाह, नाले खड़कावांगे टायर बाबे सुनाने पर अगली गलबात कहते भी अठ रखो बज की शाल लाओ मित्र पवेंगे टूल ते। रतलाम 54-100-99 ही पता नहीं हम 79 की कहें दस रहे हो तो कहें होंगे इन्हों का पता नहीं है। मध्य प्रदेश शासन वो बड़े मुद्दे तेन लैन ही नहीं पसंद आ रहे, लख की लानत है जे बंदे दे बेकरकान गांडू। तो अपन जाएंगे इस लाइन में बाबा, पंडा बचाते हुए अगर लोड का टोल बचाते हुए जाएंगे रे बाबा। तो हम आप चाह चू पी के चलेंगे, तो अपने साथी ने उठ पैना होना ठाल देना इनू अपने कि भी तुड़ी चलाऊगा गड्डी थोड़ा टाइम, तो उसके बाद फिर आप जावांगे। जो भी है ना, तो चलो मिलते हैं पता नहीं टोल पार करके, ये पता नहीं हम की जाइए खुला। कुछ नहीं गया चाह पी के सुना अगली गलबात। तो आ पखा ले जाना एक, मैं इतों पेंट लवा देना अपने महल च, सारे हवा दया करूँगा, सारे कहना अपने कूलर कलर कट के खड़ी है ना। बाकी हम पता नहीं अगला मेरी गल मने गाइस फाइलिंग ना मने अपने गड्डी इत सैड और मतलब टाइम हो गया 9:25, आप उठ खड़े हैं सो गए के 2 घंटे, तो हम आप चाह च लगे पीने इतों सामने चाह चु पी के चलते हैं इतों, अगे जाके कि नहावे देखिए
ਲਓ ਵੀ ਮਿੱਤਰੋ ਆਪਾਂ ਪਹੁੰਚ ਗਏ ਮਲਹਾਰਗੜ੍ਹ ਪਹੁੰਚਣ ਵਾਲੇ ਹਾਂ ਤਾਂ ਮਲਹਾਰਗੜ੍ਹ ਤੋਂ ਪਿੱਛੇ ਕੋਈ ਕਸਬਾ ਕਸਬਾ ਆਉਂਦਾ ਇੱਥੇ ਵੀ ਲੱਗਾ ਹੁਣ ਖੜ੍ਹੇ ਆ ਸ਼ਿਕਾਰੀ ਹਾਰ ਲੈ ਕੇ ਇੱਧਰ ASI ਸਾਹਿਬ ਵੀ ਖੜ੍ਹੇ ਆ ਰਸਤਾ ਰੋਕਣ ਵਾਸਤੇ ਇੱਥੇ ਕੱਲ੍ਹ ਵੀ ਆਇਆ ਕੋਈ ਬੱਚੀ ਸਾਰਾ ਦਿਨ ਖੜ੍ਹ ਕੇ ਗਿਆ ਗੱਡੀ ਲੈ ਕੇ ਅਤੇ ਅੱਜ ਵੀ ਕੋਈ ਆਉਣ ਲੱਗਾ ਆ ਮੰਤਰੀ ਹੀ ਬਹੁਤ ਆ ਕਰਦਾ ਕੋਈ ਹੈ ਨਹੀਂ ਕੁਝ ਜੰਪ ਹੀ ਪਟਾ ਦਿਓ ਭੈਣ ਜੀ ਇੱਥੋਂ ਐਡੇ ਐਡੇ ਬਣਾਏ ਆ ਓ ਸੋਰੀ ਗਾਇਸ ਗਾਲ ਨਹੀਂ ਕੱਢਣੀ ਤਾਰੀ ਗਾਲ ਦਾੜੀ ਅੱਡੀ ਅੱਡੀ ਹੋਈ ਪਈ ਆ ਬੁਰੇ ਹਾਲ ਆ ਸ਼ਕਲਾਂ ਵਿਗੜੀਆਂ ਪਈਆਂ ਸਾਡੀਆਂ ਅਸੀਂ ਤਾਂ ਮੂੰਹ ਦਿਖਾਉਣ ਜੋਗੇ ਆਪਣੀ ਬਲੌਗ 'ਚ ਘੱਗੇ ਦੇ ਦੋ ਚੱਕਰ ਹੋ ਗਏ ਦਾੜੀ ਨਹੀਂ ਕਟਾਈ ਵਿਚਾਰੇ ਨੇ ਐਂ ਤਾਂ ਇਹਨੇ ਨਾਈ ਦੇ ਠੇਕਾ ਹੀ ਕਰ ਲੈਣਾ ਮੇਰਾ ਭਰਾਵਾ ਸਾਡਾ ਤਾਂ ਨਾ ਦੱਸੋ ਕੱਪ ਕਾ ਕਿੰਨਾ ਪੈਸਾ ਲੈਣਾ ਕਿੰਨੇ ਟਾਈਮ 'ਚ ਵਿਹਲੇ ਕਰ ਦੇਗਾ ਸਾਨੂੰ ਇੱਕ ਉਹਨਾਂ ਨੇ ਸਾਡੀ ਗੱਡੀ 'ਚ ਵਜਨ ਪੁੱਛੇ ਪਾ ਤਾ ਗੱਡੀ ਦੀ ਲੋਡਿੰਗ ਨਹੀਂ ਸਹੀ ਕੀਤੀ ਜਲੂਸ ਕੱਢਿਆ ਪਿਆ ਕੋਈ ਸਮਝ ਨਹੀਂ ਆ ਰਹੀ ਦੱਸ ਜੀ ਹੋ ਕੀ ਰਿਹਾ ਸਾਡੇ ਨਾਲ ਕੁਛ ਨਹੀਂ ਪਤਾ ਲੱਗ ਰਿਹਾ ਬਹੁਤ ਪਰੇਸ਼ਾਨ ਆ ਅਸੀਂ ਅਤੇ ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਜੋ ਉਹ ਦੇਖੀ ਜਾਊ ਪਹਿਲਾਂ ਬਾਬੇ ਨੇ ਰੋਟੀਆਂ ਖਾਣੀਆਂ ਜਾ ਕੇ ਢਾਬੇ 'ਤੇ ਅਗਲੀ ਗੱਲ ਬਾਅਦ 'ਚ ਦੇਖਾਂਗੇ ਰੋਟੀਆਂ ਗਿਣ ਕੇ ਨਹੀਂ ਚਿਣ ਕੇ ਖਾਣੀਆਂ ਭੁੱਖ ਬਹੁਤ ਲੱਗੀ ਆ ਅਤੇ ਖਾਂਦੇ ਹਾਂ ਰੋਟੀਆਂ ਫਿਰ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ ਲਓ ਵੀ ਮਿੱਤਰੋ ਆਪਾਂ ਖੜ੍ਹੇ ਸੀ ਢਾਬੇ 'ਤੇ ਅਤੇ ਬੰਦਾ ਮਿਲ ਗਿਆ ਆਪਾਂ ਨੂੰ ਇੱਕ ਉਹ ਸਾਹਮਣੇ ਆਉਂਦਾ ਤੁਸੀਂ ਦੇਖਿਆ ਵੀ ਹੋਣਾ ਇਹ ਮਿਲਿਆ ਸੀ ਆਪਾਂ ਨੂੰ ਕੋਹੇ ਮਟੂਰ ਵਾਲੇ ਚੱਕਰ 'ਚ ਹਾਂ ਖਾਲੀ ਲਈ ਜਾਂਦਾ ਮੂੰਹ ਕਰ ਲਿਆ ਚੋਬਰ ਨੇ ਕਹਿੰਦੇ ਪਰੇ ਨੂੰ ਕਹਿੰਦਾ ਮੈਂ ਦੇਖਣਾ ਨਹੀਂ ਸੰਗਤ ਆਇਆ ਲਓ ਮਤਲਬ ਟਾਈਮ ਹੋ ਗਿਆ 12:30 ਟਾਈਮ ਪਹੁੰਚ ਗਏ ਹਾਂ ਨੀਮਚ ਸਿਟੀ ਮੈਂ ਇੱਧਰ ਤੋਂ ਆ ਮੁੜ ਜਾਏਂਗੇ ਕਨੈਕਟਰ ਸਾਈਡ ਕੋਲ ਆਹ ਸਿੱਧਾ ਰੋਡ ਤੁਹਾਨੂੰ ਪਤਾ ਹੀ ਆ ਵੱਡੇ ਬਾਰਡਰ 'ਤੇ ਚਲ ਗਿਆ ਅਤੇ ਆਹ ਕਨੈਕਟਰ ਸਾਈਡ ਨੂੰ ਚਲ ਗਿਆ ਸ਼ਹਿਰ ਦੇ ਵਿੱਚ ਜਿਹੜਾ ਜਾਂਦਾ ਆ ਛੋਟੇ ਬਾਰਡਰ ਤੋਂ ਹੋ ਕੇ ਛੋਟੀ ਸਾਧਰੀ ਓਵਰਲੋਡ ਕਿੰਗ ਰੋਡ ਆ ਇਹ ਕਿਉਂ ਕਾਕਾ ਜੀ ਆ ਇੱਥੇ ਨਿਸ਼ਾਨੀ ਆ ਮੰਦਰ ਦੀ ਡਰਾਈਵਰ ਸਾਈਡ ਮੰਦਰ ਆ ਕਨੈਕਟਰ ਸਾਈਡ ਰੋਡ ਮੁੜਦਾ ਅਤੇ ਬਾਕੀ ਪਤਾ ਹੀ ਹੋਣਾ ਸਾਰੇ ਬਾਈਆਂ ਨੂੰ ਮਾਰੇ ਦੱਸਣੇ ਸੇ ਕੁਝ ਨਹੀਂ ਹੋਗਾ ਅਤੇ ਬਾਕੀ ਦੇਖਦੇ ਹਾਂ ਕਿਆ ਬਣਤਾ ਆ ਕੇ ਜਾ ਕੇ ਪ੍ਰੋਗਰਾਮ ਸਮਾਚਾਰ ਜੋ ਵੀ ਹੋਗਾ ਆਪਕੋ ਬਤਾਇਆ ਜਾਏਗਾ ਗਾੜੀ ਚਲਤੀ ਹੈ ਦੂਰ ਲੁੱਟਤੀ ਹੈ ਦੁਸ਼ਮਣ ਚਲਤੇ ਹੈ ਫੁੱਲ ਖਿਲਤੇ ਹੈ ਕਿਆ ਸ਼ੇਰੋ ਸ਼ੇਰ ਤਾੜੀ ਮਾਰੇ ਕਮੈਂਟ ਵੇਖ ਲੈ ਤੇ ਕਿੱਦਾਂ ਵੇਖਣੇ ਤੂੰ ਡਾਲਾ ਕਰਿਆ ਕਰ ਮੁੰਡਿਆ ਅਤੇ ਬਾਕੀ ਉੱਧਰੋਂ ਆਉਣ ਵੇਲੇ ਨੋ ਐਂਟਰੀ ਲੱਗਦੀ ਹੈ ਇੱਥੇ ਸ਼ਾਮਾਂ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਅਤੇ ਇੱਧਰ ਜਾਣ ਦੀ ਕੋਈ ਨੋ ਐਂਟਰੀ ਨਹੀਂ ਜੀ ਖੁੱਲ੍ਹਾ ਟਾਈਮ ਭੈਣ ਉੱਡਦੇ ਪਰਾਂਦੇ ਜਾਓ ਅਤੇ ਬਾਕੀ ਦੇਖਦੇ ਹਾਂ ਆਪਾਂ ਬਲੌਗ ਲਾਇਆ ਜੀ ਅਪਲੋਡਿੰਗ ਤਾਂ ਹੋ ਗਿਆ ਕਿ ਨਹੀਂ ਸ਼ਾਮ ਕਵਰ ਛੋੜੇਂਗੇ ਉਸਕੋ ਨਾਰਕਲੀ ਛੋੜ ਦੇਂਗੇ ਜਾ ਲਓ ਮਿੱਤਰੋ ਟਾਈਮ ਹੋ ਗਿਆ 2:29 ਅਤੇ ਆਪਾਂ ਪਹੁੰਚ ਗਏ ਛੋਟੀ ਸਾਹਿਬਰੀ ਵਾਲੇ ਬਾਰਡਰ 'ਤੇ ਅੱਜ ਆਪਾਂ ਤੁਹਾਨੂੰ ਬਾਰਡਰ ਵੀ ਦਿਖਾ ਦੇਣਾ ਆ ਇੱਕ ਬਾਈ ਕਮੈਂਟ ਕਰਦਾ ਜੀ ਬਾਰਡਰ ਦਿਖਾਓ ਬਾਰਡਰ ਦਿਖਾਓ ਬਾਰਡਰ ਤੇ ਭਰਾਵਾ ਬਾਰਡਰ ਦੇਖ ਲਾ ਤੂੰ ਅੱਜ ਗੁੱਸੇ ਨਾ ਹੋਈ ਵੀਰ ਬਣ ਕੇ ਦੱਸ ਰਿਹਾ ਕਰੋ ਸਾਨੂੰ ਕੀ ਕਮੀ ਪੇਸ਼ ਹੁੰਦੀ ਆ ਉਹ ਇਹ ਚੀਜ਼ਾਂ ਪੇਸ਼ ਕੀਤੀਆਂ ਜਾਣਗੀਆਂ ਘੱਗਾ ਤਾਂ ਮੈਨੂੰ ਲੱਗਦਾ ਨੀਂਦ ਹੀ ਲੱਗਾ ਫਿਰਦਾ ਅਜੇ ਤੱਕ ਬੋਲਦਾ ਹੀ ਨਹੀਂ ਪਤੰਦਰ ਕੁਝ ਹੈ ਨਾ ਚੱਲਦੀ ਗੱਡੀ 'ਤੇ ਫੋਨ ਆ ਗਿਆ ਇਹਨੂੰ ਫੋਨ 'ਤੇ ਲੱਗਾ ਰਿਹਾ ਹੁਣ ਵੀ ਪਤਾ ਨਹੀਂ ਫੋਨ ਦੇ ਵਿੱਚੋਂ ਕਹਿੰਦਾ ਅਮਰ ਧਮਾਨ ਨਿਕਲਣ ਲੱਗਾ ਮੈਂ ਕਿਹਾ ਚਲੋ ਆ ਪਿੱਛੇ ਜਗ੍ਹਾ ਬਣਾ ਤੀ ਉਹਨੂੰ ਬਿਠਾਉਣ ਲਈ ਅਮਰ ਧਮਾਨ ਨੂੰ ਬਿਠਾਉਣ ਲਈ ਉਹਦੇ ਹੀ ਗਾਣੇ ਸੁਣੀ ਕਹਿੰਦਾ ਸਵੇਰ ਦੇ ਮੈਨੂੰ ਕਹਿੰਦਾ ਉਹਦੇ ਗਾਣੇ ਦਲੀਲ ਬਣਾ ਅਮਰ ਧਮਾਨ ਦੇ ਮੈਂ ਕਹਿੰਦਾ ਗੱਡੀ ਲੈ ਕੇ ਆਉਂਦਾ ਪਤਾ ਨਹੀਂ ਅੱਜ ਮੈਨੂੰ ਲੱਗਦਾ ਕੱਢੂ ਬਾਹਰ ਅਮਰ ਧਮਾਨ ਨੂੰ ਹਾਂ ਵਕੀਲ ਭੈਣ ਜੋ ਕੋਰਟ 'ਚੋਂ ਸਿੱਧਾ ਇੱਥੇ ਆ ਗਿਆ ਚੱਕੀ 'ਤੇ ਕਰਿਆਨੇ ਵਾਲੀ ਦੁਕਾਨ 'ਤੇ ਅਤੇ ਅਮਰਧਮਾਨ ਕਦੋਂ ਗਾਊਗਾ ਅਮਰਧਮਾਨ ਅੱਛਾ ਅੱਜ ਇੰਨਾ ਬਿਜੀ ਪਰਸਨ ਹੈ ਨਾ ਲੈ ਓਏ ਭਈਆ ਭੈਣ ਦਿਆ ਲੱਭੜਿਆ ਸਾਲਿਆ ਹੱਡੀਆਂ ਵੀ ਨਹੀਂ ਲੱਭਣੀਆਂ ਸੋਰੀ ਬਾਈ ਗਾਲ ਕੱਢੀ ਆ ਐਮਰਜੈਂਸੀ ਕੱਢਣੀ ਪੈ ਗਈ ਹੈ ਨਾ ਸਹੀ ਗੱਲ ਆ ਚਲੋ
ਮਿਲਦੇ ਆ ਪਤਾ ਨਹੀਂ ਚੱਲ ਕੇ। ਲੈ ਮਿੱਤਰੋ ਸਾਹਮਣੇ ਆ ਗਿਆ ਬਾਰਡਰ, ਦੇਖ ਸਕਦੇ ਹੋ ਤੁਸੀਂ, ਇਹ ਆ ਬਾਰਡਰ ਬਿਨਾਂ ਕੰਡਿਆਂ ਵਾਲਾ, ਛੋਟਾ ਬਾਰਡਰ, ਛੋਟੀ ਸਾਦਰੀ ਵਾਲਾ ਬਾਰਡਰ, ਆਰ ਟੀ ਓ ਚੈੱਕ ਪੋਸਟ ਜਿਹੜਾ ਆ ਮੱਧਿਆ ਪ੍ਰਦੇਸ਼, ਦੇਖ ਸਕਦੇ ਹਾਂ ਤੁਸੀਂ, ਠੀਕ ਆ ਨਾ। ਅਤੇ ਆਪਾਂ ਆਰ ਟੀ ਓ ਨੂੰ ਪੁੱਛ ਕੇ ਵੀਡੀਓ ਬਣਾਉਣੀ ਗੱਡੀ ਦੀ, ਇਹਨੇ ਬਣਾ ਲੈਣ ਦਿੱਤੀ ਤਾਂ ਤਾਂ ਮੈਂ ਪੁੱਛੂੰਗਾ ਉਹਨੂੰ ਕਿਹੜਾ ਗੱਡੀ ਦੇਊਗਾ। ਅਤੇ ਚਲੋ ਮਿਲਦੇ ਹਾਂ ਪਤਾ ਨੂੰ ਜਾ ਕੇ ਬਾਰਡਰ 'ਤੇ। ਲਓ ਵੀ ਮਿੱਤਰੋ ਪਹੁੰਚ ਗਏ ਆਪਾਂ ਲਾਲ ਢਾਬੇ 'ਤੇ, ਰਾਮਦੇਵ ਹੋਟਲ 'ਤੇ। ਇੱਥੇ ਅਸੀਂ ਮੈਂ ਅਤੇ ਗੱਗੀ ਨੇ ਨਹਾਉਣਾ ਮੇਰੇ ਵੀਰੋ, ਨਹਾਉਣਾ ਅਸੀਂ ਇੱਥੇ, ਕੈਰ ਕਰਾ ਦੇਣਾ ਨਹਾ ਕੇ, ਕੈਰ ਅਤੇ ਨਹਾ ਕੇ ਫਿਰ ਆਪਾਂ ਜਾਵਾਂਗੇ ਆਪਣੀ ਮੰਜ਼ਿਲ ਕੀ ਔਰ। ਘੋੜੇ ਵਾਲਾ ਕਿੰਨਾ ਸਿਆਣਾ, ਉਹਨੂੰ ਪਤਾ ਮੁੰਡਿਆਂ ਨੇ ਨਹਾਉਣਾ ਸਾਈਡ ਦੇ ਦੇਣਾ। ਉਹ ਮਾਈ ਗੋਡ ਕਿਆ ਬੋਲਦੀ ਆ ਜੀ ਆਪਣੇ, ਨਹਾ ਧੋ ਕੇ ਚੱਲਦੇ ਹਾਂ ਆਪਾਂ ਇੱਥੋਂ ਹੈ ਨਾ। ਅਤੇ ਫਿਰ ਆਪਾਂ ਇੱਥੋਂ ਚਾਹ ਪੀ ਕੇ ਨਾਲ ਦੀ ਨਾਲ ਰਵਾਨਿੰਗ ਵੀ ਕਰ ਲੈਣੀ ਆ। ਅਤੇ ਬਾਕੀ ਆਪਾਂ ਨਾ ਉਹ ਕੀ ਕਹਿੰਦੇ ਹੁੰਦੇ ਆ ਕੱਪੜੇ ਬਦਲ ਲੈਣੇ, ਨਹਾ ਲੈਣਾ, ਫਿਰ ਆਪਾਂ ਤੁਹਾਨੂੰ ਆਪਣੀ ਸ਼ਕਲ ਦਿਖਾਵਾਂਗੇ। ਸ਼ਰਟ ਤੁਸੀਂ ਮਾੜੀ ਜਿਹੀ ਦੇਖ ਸਕਦੇ ਹੋ, ਐਗਜਾਮਪਲ ਬਹੁਤ ਕਾਲੀ ਹੋਈ ਆ ਬਾਈ। ਕਈ ਬਾਈ ਸੋਚਦੇ ਹੋਊਗੇ ਵੀ ਹੈ ਨਾ ਵੀ ਕੱਪੜੇ ਨਹੀਂ ਪਾਉਣੇ ਚੱਜ ਦੇ ਜਾਂ ਇੱਦਾਂ ਵੀ ਉੱਦਾਂ, ਹੈ ਨਾ ਬਾਈ ਆਪਾਂ ਇੱਥੇ ਕੱਪੜੇ ਪਾ ਕੇ ਦਿਖਾਉਣੇ ਕਿਹਨੂੰ ਵੀ ਆਪਾਂ ਬਾਲਾ ਬਾਈ। ਉਹ ਇਹ ਹੈ ਨਹੀਂ ਵੀ ਆਪਾਂ ਵੀਡੀਓ ਬਣਾਉਣੀ ਆ, ਕੱਪੜੇ ਵਧੀਆ ਪਾ ਕੇ ਰੱਖੀਏ, ਹੈ ਨਾ ਵੀ ਪ੍ਰੋਫੈਸ਼ਨਲ ਬਣ ਕੇ ਰਹੀਏ। ਤੁਹਾਨੂੰ ਪਤਾ ਅੱਜ ਕੱਲ੍ਹ ਦੁਨੀਆਂ ਦੇ ਬੰਦਾ ਉਹ ਆ ਜਿਹਦੇ ਕੋਲ ਪੈਸਾ, ਪੈਸਾ ਕਮਾਓ ਪੈਸਾ, ਬਸ ਹੋਰ ਕੁਝ ਨਹੀਂ। ਬਾਕੀ ਤੁਸੀਂ ਸਾਡੇ ਨਾਲੋਂ ਜ਼ਿਆਦਾ ਸਮਝਦਾਰ ਹੋ ਕੀ ਸਹੀ ਆ ਕੀ ਗਲਤ ਆ, ਹੈ ਨਾ। ਅਤੇ ਚਲੋ ਮਿਲਦੇ ਹਾਂ ਪਤਾ ਨਹਾ ਕੇ, ਫਿਰ ਆਪਾਂ ਤੁਹਾਨੂੰ ਸ਼ਕਲ ਦਿਖਾਉਂਦੇ ਹਾਂ। ਲਓ ਵੀ ਮਿੱਤਰੋ ਟਾਈਮ ਹੋ ਗਿਆ 4:16, ਅਤੇ ਆਪਾਂ ਨੇ ਨਹਾ ਨੂੰ ਲਿਆ, ਰੈਡੀ ਸਟੇਡੀ ਹੋ ਗਏ ਹਨ ਜਾਣ ਲਈ ਆਪਣੀ ਮੰਜ਼ਿਲ ਵੱਲ ਨੂੰ। ਅਤੇ ਉਹ ਖੜੀ ਮਿੱਤਰੋ ਆਪਣੀ ਗੱਡੀ, ਅਤੇ ਉਹ ਪਾਏ ਆਪਾਂ ਕੱਪੜੇ ਸੁੱਕਣੇ ਸਾਹਮਣੇ ਦਿਖ ਰਹੇ ਹੋਣੇ ਤੁਹਾਨੂੰ, ਥੋੜ੍ਹੇ ਥੋੜ੍ਹੇ ਜ਼ੂਮ ਕਰਕੇ ਦਿਖਾਈਏ, ਅੱਗੇ ਹੁਣ ਜ਼ੂਮ ਹੁੰਦਾ ਹੈ ਨਾ। ਅਤੇ ਦਾੜੀ ਤੁਸੀਂ ਦੇਖ ਸਕਦੇ ਵੱਡੀ ਵੱਡੀ ਹੋਈ ਆ, ਵਾਲ ਛੋਟੇ ਛੋਟੇ ਹੋਏ ਆ, ਹੈ ਨਾ, ਹੁਲੀਆ ਵਿਗੜਿਆ ਪਿਆ ਆ। ਜਾ ਕੇ ਦਾੜੀ ਕਟਾਵਾਂਗੇ, ਵਾਲ ਵੱਡੇ ਕਰਾਂਗੇ ਥੋੜ੍ਹੇ ਥੋੜ੍ਹੇ, ਹੈ ਨਾ, ਅਤੇ ਫਿਰ ਮਤਲਬ ਕਿ ਚੱਲਦੇ ਮਿਲਦੇ ਜਾਵਾਂਗੇ। ਅਸੀਂ ਅਸੀਂ ਕੁਝ ਹੋਰ ਹੀ ਲੱਗੀ ਜਾਂਦੇ, ਐਵੇਂ ਆਪਾਂ ਫੁਕਰੀ ਨਹੀਂ ਮਾਰਦੇ ਕਿ ਅਸੀਂ ਬਹੁਤ ਸੋਹਣੇ ਸਮਾਰਟ। ਬਸ ਅਜਿਹੀਆਂ ਸ਼ਕਲਾਂ ਦਿੱਤੀਆਂ ਰੱਬ ਨੇ, ਠੀਕ ਠਾਕ ਕੁਛ ਵੀ ਕਰ, ਬਸ ਤੂੰ ਕੱਟਾ ਠਾ ਕੇ ਲੈ ਜਾ ਆਪਣਾ, ਕੱਟਾ ਠਾ ਕੇ ਲੈ ਜਾ ਵੀ ਆਪਣਾ। ਮਾਰੇ ਘਰ ਮੈਂ ਮੁਸਕ ਹੋ ਰਹੀ ਆ, ਹੁਣ ਆਪਾਂ ਲੱਗਿਆ ਇੱਥੇ ਚਾਹ ਪੀਣੀ, ਚਾਹ ਚੁੱਕੀ ਕੇ ਚੱਲਦੇ ਹਾਂ ਨਾਲ, ਖਾਵਾਂਗੇ ਆਪਾਂ ਕਰੀਮ ਰੋਲ ਬਣ ਗਿਆ, ਉਹ ਕਰੀਮ ਰੋਲ ਦਾ ਲੱਡੂ, ਅਤੇ ਢਾਬਾ ਤੁਸੀਂ ਇਹ ਦੇਖਿਆ ਹੀ ਹੈ ਨਾ। ਅਤੇ ਚਲੋ ਜਿਹੜਾ ਤੁਹਾਨੂੰ ਚਾਹ ਚੁੱਕ ਲਓ ਵੀ ਮਿੱਤਰੋ, ਟਾਈਮ ਹੋ ਗਿਆ 5:06, ਤੁਸੀਂ ਸੋਚਦੇ ਹੋਵੋਗੇ ਮੈਂ ਐਨਕਾਂ ਕਿਉਂ ਲਾ ਲਈਆਂ, ਐਨਕਾਂ ਮੈਂ ਤਾਂ ਲਾਈਆਂ ਪੰਜਾਬ 'ਚ ਕਿਹੜੀ ਬਿਮਾਰੀ ਚੱਲਦੀ ਹੈ ਕਿ ਆਈਬ੍ਰੋ ਬਿਮਾਰੀ ਚੱਲਦੀ ਆ, ਮੈਂ ਕਿਹਾ ਮੈਂ ਰਾਜਸਥਾਨ 'ਚ ਜਾ ਕੇ ਜਾਊਂਗਾ ਐਨਕਾਂ, ਕਿਤੇ ਬਿਮਾਰੀ ਮੇਰੇ ਵੱਲ ਨੂੰ ਆਈ ਇਸ ਕਰਕੇ। ਕਈ ਬਾਈਆਂ ਨਾਲ ਕਮੈਂਟ ਵੀ ਕਰਦੇ ਤੂੰ ਬਿਮਾਰੀ ਦਾ ਪੰਜਾਬ ਲਾ ਰਹੇ ਆ, ਇਸ ਵੀ ਅਸੀਂ ਕੋਈ ਗੱਲ ਨਹੀਂ, ਮੈਨੂੰ ਮੇਰੇ ਘਰੋਂ ਹੋ ਬਣਾਇਆ, ਉਹ ਕਹਿੰਦੇ ਐਨਕਾਂ ਲਾ ਸਕਦਾ ਤੂੰ ਮੇਰੇ ਠੀਕ। ਅਤੇ ਬਾਕੀ ਬਾਈ ਪਿੱਛੇ ਵੀਡੀਓ ਦੇ ਵਿੱਚ ਗਾਲ ਨਿਕਲ ਗਈ ਸੀ ਜਦੋਂ ਮੋਟਰਸਾਈਕਲ ਵਾਲਾ ਆਇਆ ਸੀ ਗੱਡੀ ਦੇ ਮੂਹਰੇ, ਉਹਦੇ ਵਾਸਤੇ ਬਾਈ ਸਾਰਿਆਂ ਨੂੰ ਸੋਰੀ, ਗਲਤੀ ਵਰਤੀ ਮਾਫ ਕਰਿਓ। ਚਾਨ ਚੱਕ ਮੌਕੇ 'ਤੇ ਮਤਲਬ ਕਿ ਤੁਹਾਨੂੰ ਪਤਾ ਹੀ ਮੌਕੇ 'ਤੇ ਜਦੋਂ ਕੁਛ ਵੀ ਹੋਣਾ ਹੁੰਦਾ, ਕੁਛ ਵੀ ਹੋ ਸਕਦਾ, ਹੈ ਨਾ, ਐਨਕਾਂ ਲਾ ਕੇ ਵੀਡੀਓ ਬਣਾਈਏ ਫਿਰ ਅਤੇ ਕੁਛ ਵੀ ਹੋ ਸਕਦਾ, ਇਸ ਕਰਕੇ ਆਪਣੇ ਤੋਂ ਗਾਲ ਨਿਕਲ ਗਈ। ਅਤੇ ਬਾਕੀ ਸੋਰੀ ਸਾਰਿਆਂ ਨੂੰ, ਗੁੱਸਾ ਨਾ ਕਰਿਓ ਕੋਈ ਵੀ ਬਾਈ। ਅਤੇ ਬਾਕੀ ਅੱਗੇ ਇੱਕ ਬਾਈ ਖੜਿਆ, ਬੁਲਾਉਂਦੇ ਹਾਂ ਉਹਦੇ ਨਾਲ, 100-80% ਚਾਂਸ ਆ ਬਾਈ ਨਾਲ ਬੁਲਾਵਾਂਗੇ। ਬਾਕੀ ਮਾਹੌਲ ਟਾਈਮ 'ਤੇ ਕੀ ਬਣਦਾ ਕੀ ਨਹੀਂ ਦੱਸਾਂਗੇ, ਅਗਲੀ ਗੱਲ ਪਤਾ ਲੱਗ ਜਾਗੇ। ਅਤੇ ਬੁਲਾਉਣ ਨੂੰ ਲਗਾਉਣਾ ਆਪਣੇ ਕੰਟੀਨਿਊ, ਦੇਖੀ ਜਾਊਗਾ ਤੂੰ ਬੜਾ ਤੜ ਬੜਾ ਤੜ। ਬਾਕੀ ਆਪਾਂ ਪਹੁੰਚ ਗਏ ਹਾਂ ਨਵਾੜੇ, ਅਤੇ ਚਲੋ ਮਿਲਦੇ ਹਾਂ ਪਤਾ ਨਹੀਂ ਚੱਲ ਗਏ ਬਾਈ ਕੋਲ। ਲਓ ਵੀ ਮਤਲਬ ਟਾਈਮ ਹੋ ਗਿਆ, ਕਿੰਨਾ ਟਾਈਮ ਹੋਇਆ ਓਏ, 9:09 ਅਤੇ ਆਪਾਂ ਨੇ ਭੀਲਵੜ ਗੁਰੂ ਘਰ ਤੋਂ ਅੱਗੇ ਜਿਹੜਾ ਟੋਲ ਆ ਉਹ ਪਾਰ ਕਰ ਲਿਆ, ਅਤੇ ਗੁਰੂ ਘਰ ਵੀ ਰੁਕਿਆ ਸੀ, ਵੀਡੀਓ ਨਹੀਂ ਬਣੀ, ਲੇਕਿਨ ਆਪਾਂ ਨੂੰ ਫੋਨ ਆ ਗਿਆ ਸੀਗਾ ਸੋਨੂੰ ਬਾਈ ਦਾ, ਕੋਈ ਗੱਲ ਸੀਗੀ ਜ਼ਰੂਰੀ। ਅਤੇ ਇੱਕ ਨਾ ਬਾਈ ਡਰਾਈਵਰ ਬਾਈ ਸੀਗਾ ਆਪਣਾ ਕੋਈ, ਅਤੇ ਉਹ ਨਾ ਵੀਰ ਦੇ ਸੱਟ ਲੱਗ ਗਈ ਉੱਪਰੋਂ ਡਿੱਗ ਕੇ, ਤਰਪਾਲ ਪਾਉਂਦੇ ਜੇ ਦੋਨੇ ਬਾਹਾਂ ਮਤਲਬ ਟੁੱਟ ਗਈਆਂ, ਅਤੇ ਇੱਕ ਲੱਤ
ਤੇ ਜੇ ਬਾਈ ਕੋਈ ਉਹ ਬਾਈ ਦਾ ਸੇਵਾ ਕਰਨ ਦਾ ਚਾਹਵਾਨ ਹੋਵੇ ਤੇ ਬਾਈ ਜ਼ਰੂਰ ਕਰਿਓ। ਬਾਕੀ ਉਹਦੇ ਬਾਰੇ ਜਾਣਕਾਰੀ ਲੈਣੀ ਹੋਵੇ ਉਹਦਾ ਨੰਬਰ ਅਕਾਊਂਟ ਨੰਬਰ ਸਭ ਕੁਝ ਆਪਾਂ ਪਾਵਾਂਗੇ ਇੱਥੇ ਆਪਣੇ ਕੀ ਕਹਿੰਦੇ ਆ ਸਕਰੀਨਸ਼ੋਟ ਪਾ ਦਾਂਗੇ ਨਾਲ। ਅਤੇ ਬਾਕੀ ਜਿਹਨੇ ਜ਼ਿਆਦਾ ਜਾਣਕਾਰੀ ਲੈਣੀ ਹੋਵੇ ਬਾਈ ਮੈਨੂੰ ਮੈਸੇਜ ਕਰ ਲਿਓ ਇੰਸਟਾਗ੍ਰਾਮ 'ਤੇ, ਆਪਾਂ ਸਾਰੀ ਜਾਣਕਾਰੀ ਦੇ ਦਾਂਗੇ ਉਹਦੇ ਬਾਰੇ। ਅਤੇ ਸਾਰੇ ਜ਼ਰੂਰ ਸੇਵਾ ਕਰਿਓ ਬਾਈ ਉਹਦੀ ਵੀਰ ਦੀ, ਹੈ ਨਾ, ਮਤਲਬ ਕਿ ਬਹੁਤ ਤੰਗ ਆ ਬਾਈ ਉਹ। ਬਾਕੀ ਗੱਲ ਤੁਹਾਨੂੰ ਦੱਸ ਦਾਂਗੇ ਆਪਾਂ, ਫੋਨ ਕਰ ਲਿਓ ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਅੱਗੇ। ਲਓ ਮਿੱਤਰੋ, ਟਾਈਮ ਹੋ ਗਿਆ 10:26, ਅਤੇ ਆਪਾਂ ਪਹੁੰਚ ਗਏ ਹਾਂ ਬਾਂਦਨਵਾੜੀ ਵਾਲੇ ਟੋਲ ਟੈਕਸ 'ਤੇ। ਅਤੇ ਹੁਣ ਆਪਾਂ ਕਰਦੇ ਹਾਂ ਵਲੋਗ ਦਾ ਐਂਡ। ਜੇ ਤੁਹਾਨੂੰ ਬਾਈ ਇੱਥੇ ਤੱਕ ਵੀਡੀਓ ਦਾ ਕੋਈ ਵੀ ਪਾਰਟ ਵਧੀਆ ਲੱਗਿਆ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਨੋਟੀਫਿਕੇਸ਼ਨ ਪਹੁੰਚੇ ਤੁਹਾਡੇ ਤੋਂ ਸਭ ਤੋਂ ਪਹਿਲਾਂ। ਮਿਲਦੇ ਹਾਂ ਕਿਸੇ ਅਗਲੇ ਵਲੋਗ 'ਚ, ਚੰਗਾ ਜੀ, ਸਤਿ ਸ਼੍ਰੀ ਅਕਾਲ ਅਤੇ ਰੱਬ ਰਾਖਾ। ਆਪਣਾ ਖਿਆਲ ਰੱਖੋ ਅਤੇ ਆਪਣੇ ਪਰਿਵਾਰ ਦਾ।